ਸਾਡੀ ਥਰਡ ਟਾਈਪ ਚੱਲਦੀ ਹੈ ਪਲਾਸਟਿਕ ਜਿਹਨੂੰ ਬੇਸਡ ਔਨ ਫੋਰਸ ਆਫ ਪ੍ਰੈਸ਼ਰ ਹੁਣ ਇਹਦੇ ਵਿੱਚ ਸਾਡੀ ਥਰਡ ਵਨ ਟਾਈਪ ਹੈਗੀ ਆ ਥਰਮੋਪਲਾਸਟਿਕ ਔਰ ਫੋਰਥ ਵਨ ਟਾਈਪ ਹੈਗੀ ਆ ਥਰਮੋਸੈਟਿੰਗ ਪਹਿਲਾਂ ਆਪਾਂ ਥਰਮੋਪਲਾਸਟਿਕ ਦੀ ਗੱਲ ਕਰਦੇ ਹਾਂ ਥਰਮੋਪਲਾਸਟਿਕ ਵਿੱਚ ਹੁੰਦਾ ਕੀ ਹੈ ਦਿਸ ਟਾਈਪ ਆਫ ਪੋਲੀਮਰ ਈਜ਼ਲੀ ਸੋਫਟਨ ਔਨ ਰਿਪੀਟਡ ਹੀਟਿੰਗ ਐਂਡ ਹਾਰਡਨੈਸ ਔਨ ਇਹਦਾ ਕੀ ਮਤਲਬ ਹੈ ਇਹ ਵਾਲਾ ਜਿਹੜਾ ਪੋਲੀਮਰ ਆ ਇਹ ਵਾਲਾ ਜਿਹੜਾ ਥਰਮੋਪਲਾਸਟਿਕ ਹੈ ਅਗਰ ਉਹਨੂੰ ਅਸੀਂ ਹੀਟ ਕਰਦੇ ਹਾਂ ਤਾਂ ਸੋਫਟ ਹੋ ਜਾਂਦਾ ਅਗਰ ਉਹਨੂੰ ਠੰਡਾ ਕਰਦੇ ਹਾਂ ਕੂਲ ਕਰਦੇ ਹਾਂ ਤਾਂ ਹਾਰਡ ਹੋ ਜਾਂਦਾ ਅਗਰ ਫਿਰ ਉਹਨੂੰ ਅਸੀਂ ਹੀਟ ਕਰਦੇ ਹਾਂ ਫਿਰ ਸੋਫਟ ਹੋ ਜਾਂਦਾ ਵਾ ਅਗਰ ਫਿਰ ਠੰਡਾ ਕਰਦੇ ਹਾਂ ਫਿਰ ਕੂਲ ਹੋ ਜਾਂਦਾ ਇਹ ਤਾਂ ਗੇਨ ਐਂਡ ਗੇਨ ਕਹਿ ਸਕਦੇ ਹਾਂ ਅਸੀਂ ਰਿਪੀਟ ਕਰ ਸਕਦੇ ਹਾਂ ਵਾਰ ਵਾਰ ਕਰ ਸਕਦੇ ਹਾਂ ਠੀਕ ਹੈ ਜੀ ਇਸ ਕਰਕੇ ਮੈਂ ਲਿਖਿਆ ਇੱਥੇ ਰਿਪੀਟਡ ਹੀਟ ਅਸੀਂ ਵਾਰ ਵਾਰ ਇੱਦਾਂ ਕਰ ਸਕਦੇ ਹਾਂ ਘੜੀ ਘੁੜੀ ਉਹਨੂੰ ਗਰਮ ਕਰਕੇ ਉਹਦੀ ਸ਼ੇਪ ਚੇਂਜ ਕਰ ਸਕਦੇ ਹਾਂ ਉਹ ਕਿਉਂ ਹੋ ਜਾਂਦੀ ਹੈ ਉਹਦਾ ਕੀ ਕਾਰਨ ਹੈ ਇੰਟਰਮੋਲੀਕੂਲਰ ਅਟ੍ਰੈਕਸ਼ਨ ਫੋਰਸ ਬਿਟਵੀਨ ਮੋਲੀਕੂਲਸ ਆਫ ਥਰਮੋਪਲਾਸਟਿਕ ਲਾਈਜ਼ ਬਿਟਵੀਨ ਦੋਜ ਆਫ ਪਲਾਸਟੋਮਰਸ ਐਂਡ ਫਾਈਬਰਸ ਜਿਹੜਾ ਇਹਦੇ ਵਿੱਚ ਇੰਟਰਮੋਲੀਕੂਲਰ ਅਟ੍ਰੈਕਸ਼ਨ ਫੋਰਸ ਆ ਇਹਦੇ ਮੋਲੀਕੂਲ ਦੇ ਵਿੱਚ ਜਿਹੜਾ ਵੀ ਇੰਟਰਮੋਲੀਕੂਲਰ ਅਟ੍ਰੈਕਸ਼ਨ ਫੋਰਸ ਆ ਉਹ ਸਾਡਾ ਅਲਾਸਟੋਮਰਸ ਔਰ ਫਾਈਬਰਸ ਦੇ ਇਨ ਬਿਟਵੀਨ ਅਸੀਂ ਇਲਾਸਟੋਮਰ ਪੜਿਆ ਵਾ ਉਹਦੇ ਵਿੱਚ ਹੀ ਵੈਂਟਰਮੋਲ ਅਟ੍ਰੈਕਸ਼ਨ ਫੋਰਸ ਪੜਿਆ ਵਾ ਅਸੀਂ ਫਾਈਬਰ ਪੜਿਆ ਵਾ ਫਾਈਬਰ ਦੇ ਵਿੱਚ ਅਸੀਂ ਸਟਰੋਂਗ ਇੰਟਰਮੋਲੀਕੂਲਰ ਅਟ੍ਰੈਕਸ਼ਨ ਫੋਰਸ ਪੜਿਆ ਵਾ ਜਿਹਦੇ ਵਿੱਚ ਅਸੀਂ ਹਾਈਡਰੋਜਨ ਬੋਂਡਿੰਗ ਦੀ ਗੱਲ ਕੀਤੀ ਸੀ ਔਰ ਉਹਦੇ ਨਾਲ ਹੀ ਡਾਈਪੋਲ ਡਾਈਪੋਲ ਮੂਵਮੈਂਟ ਦੀ ਗੱਲ ਕੀਤੀ ਜਾਂ ਡਾਈਪੋਲ ਡਾਈਪੋਲ ਇੰਟਰੈਕਸ਼ਨ ਦੀ ਗੱਲ ਕੀਤੀ ਬਟ ਇਹਦੇ ਵਿੱਚ ਜਿਹੜਾ IMA ਆ ਜਾਂ ਇੰਟਰਮੋਲੀਕੂਲਰ ਅਟ੍ਰੈਕਸ਼ਨ ਫੋਰਸ ਆ ਉਹ ਇਲਾਸਟੋਮਰ ਔਰ ਫਾਈਬਰ ਦੇ ਇੰਟਰਮੋਲੀਕੂਲਰ ਅਟ੍ਰੈਕਸ਼ਨ ਫੋਰਸ ਦੇ ਇਨ ਬਿਟਵੀਨ ਹੈ ਉਹਨਾਂ ਦੇ ਬਿਲਕੁਲ ਸੈਂਟਰ ਦੇ ਵਿੱਚ ਕਿ ਨਾ ਇਲਾਸਟੋਮਰ ਤੋਂ ਜ਼ਿਆਦਾ ਹੋ ਸਕਦਾ ਵਾ ਔਰ ਨਾ ਹੀ ਫਾਈਬਰ ਤੋਂ ਘੱਟ ਹੋ ਸਕਦਾ ਵਾ ਦੋਨਾਂ ਦੇ ਇਨ ਬਿਟਵੀਨ ਲਾਈ ਕਰਦਾ ਵਾ ਇਸ ਕਰਕੇ ਇਹ ਵਾਲੀ ਰਿਪੀਟਡ ਹੀਟਿੰਗ ਆਪਾਂ ਇਹਦੀ ਕਰ ਸਕਦੇ ਹਾਂ ਇੱਕ ਹੋਰ ਕਾਰਨ ਇਹਦੇ ਵਿੱਚ ਜਦੋਂ ਵੀ ਅਸੀਂ ਇਹਨੂੰ ਹੀਟਅਪ ਕਰਦੇ ਹਾਂ ਇਹਦੇ ਵਿੱਚ ਲਿਖ ਸਕਦੇ ਆਪਾਂ ਨੋ ਕ੍ਰੋਸ ਲਿੰਕਿੰਗ ਬਿਟਵੀਨ ਮੋਲੀਕਿਊਲਸ ਜਿਹੜੇ ਥਰਮੋਪਲਾਸਟਿਕ ਦੇ ਮੋਲੀਕਿਊਲ ਆ ਜਦੋਂ ਵੀ ਇਹਨੂੰ ਹੀਟਅਪ ਕਰਦੇ ਹਾਂ ਉਹਦੇ ਵਿੱਚ ਕੋਈ ਵੀ ਕ੍ਰੋਸ ਲਿੰਕਿੰਗ ਨਹੀਂ ਬਣਦੀ ਅਸੀਂ ਸ਼ੁਰੂ ਵਾਲੇ ਲੈਕਚਰ 'ਚ ਪੜ੍ਹਿਆ ਸੀ ਅੱਗੇ ਮੈਂ ਇੱਕ ਪੋਲੀਮਰ ਲਿਆ ਵਾ ਇਹਦੇ ਵਿੱਚ ਵੇਖੋ ਕੋਈ ਵੀ ਕ੍ਰੋਸ ਲਿੰਕਿੰਗ ਨਹੀਂ ਬਣਦੀ ਪਈ ਆ ਮੈਂ ਲਿਖਿਆ ਵੀ ਇਹਦੇ ਵਿੱਚ ਐਰੋ ਮਾਰ ਕੇ ਮੈਂ ਇੱਧਰ ਸ਼ੋਅ ਕੀਤਾ ਕਿ ਇਹਦੇ ਵਿੱਚ ਕੋਈ ਕ੍ਰੋਸ ਲਿੰਕਿੰਗ ਨਹੀਂ ਬਣਦੀ ਪਈ ਇਹੋ ਹੀ ਕਾਰਨ ਹੈ ਕਿ ਇਹਦੀ ਕ੍ਰੋਸ ਲਿੰਕਿੰਗ ਨਹੀਂ ਬਣਦੀ ਪਈ ਇਹ ਵਾਲੇ ਪੋਲੀਮਰਸ ਦੀ ਜਦੋਂ ਵੀ ਹੀਟ ਕਰਾਂਗੇ ਕਹਿ ਸਕਦੇ ਸੋਫਟ ਕਰਕੇ ਦੀ ਸ਼ੇਪ ਐਂਡ ਸਾਈਜ਼ ਚੇਂਜ ਕਰ ਸਕਦੇ ਜਦੋਂ ਵੀ ਹੀਟ ਕਰਾਂਗੇ ਸੋਫਟ ਹੋ ਜੂਗਾ ਕੂਲ ਕਰਾਂਗੇ ਸਖਤ ਹੋ ਜੂਗਾ ਇੱਦਾਂ ਕਰਕੇ ਵਾਰ ਵਾਰ ਰਿਪੀਟ ਕਰ ਸਕਦੇ ਇਹ ਵਾਲੀ ਚੀਜ਼ ਉਹਦਾ ਕੀ ਕਾਰਨ ਹੈ ਕਿ ਇਹਦੇ ਵਿੱਚ ਕ੍ਰੋਸ ਲਿੰਕਿੰਗ ਨਹੀਂ ਬਣਦੀ ਚਾਹੇ ਤੁਸੀਂ ਹੀਟ ਕਰਦੇ ਹਾਂ ਇਹਦੇ ਵਿੱਚ ਕੋਈ ਕ੍ਰੋਸ ਲਿੰਕਿੰਗ ਨਹੀਂ ਬਣਦੀ ਉਸ ਤੋਂ ਬਾਅਦ ਨੈਕਸਟ ਦੇਖਣਾ ਜੀ ਆਫਟਰ ਕੰਟੀਨਿਊਸਲੀ ਹੀਟਿੰਗ ਆਫ ਥਰਮੋਪਲਾਸਟਿਕ ਤੇ ਐਨ ਕਨਵਰਟਡ ਇਨ ਟੂ ਲਿਕੁਇਡ ਔਰ ਫਲੂਇਡ ਫੋਰਮ ਐਂਡ ਯੂਜਡ ਇਨ ਮੋਲਡਿੰਗ ਪ੍ਰੋਸੈਸ ਐਗਜ਼ਾਮਪਲ ਪਲਾਸਟਿਕ ਚੇਅਰ ਵਾਟਰਮਾਰਕ ਐਟਸੈਕਟਰਾ ਇਹਦੇ ਵਿੱਚ ਵੇਖੋ ਜੀ ਜਿਹੜਾ ਸਾਡਾ ਥਰਮੋਪਲਾਸਟਿਕ ਆ ਅਗਰ ਉਹਨੂੰ ਅਸੀਂ ਬਹੁਤ ਜ਼ਿਆਦਾ ਹੀਟ ਕਰਦਾ ਜਾਂ ਕੰਟੀਨਿਊਸਲੀ ਹੀਟ ਕਰਦਾ ਕੰਟੀਨਿਊਸਲੀ ਉਹਨੂੰ ਗਰਮ ਕਰਦਾ ਕੀ ਹੋਊਗਾ ਜਿਹੜਾ ਇਹ ਵਾਲਾ ਥਰਮੋਪਲਾਸਟਿਕ ਆ ਉਹ ਲਿਕੁਇਡ ਫੋਰਮ 'ਚ ਆਜੂ ਕਹਿ ਸਕਦੇ ਫਲੂਇਡ ਫੋਰਮ 'ਚ ਆਜੂਗਾ ਜਾਂ ਲਿਕੁਇਡ ਫੋਰਮ ਦੇ ਵਿੱਚ ਆਜੂ ਔਰ ਜਦੋਂ ਉਹ ਲਿਕੁਇਡ ਫੋਰਮ 'ਚ ਆ ਗਿਆ ਉਹਨੂੰ ਅਸੀਂ ਕਿੱਥੇ ਯੂਜ਼ ਕਰ ਸਕਦੇ ਹਾਂ ਮੋਲਡਿੰਗ ਪ੍ਰੋਸੈਸ ਦੇ ਵਿੱਚ ਮੋਲਡਿੰਗ ਮੀਨ ਜਿਵੇਂ ਸਾਡੀਆਂ ਘਰੇ ਚੇਅਰਸ ਹੁੰਦੀਆਂ ਵਾ ਪਲਾਸਟਿਕ ਦੀਆਂ ਉਹ ਚੇਅਰਸ ਬਣਾਉਣ ਵਾਸਤੇ ਯੂਜ਼ ਕਰ ਸਕਦੇ ਹਾਂ ਵਾਟਰਮਾਰਕ ਵਾਸਤੇ ਯੂਜ਼ ਕਰਦੇ ਹਾਂ ਵੀ ਇੱਦਾਂ ਦੀਆਂ ਐਪਲੀਕੇਸ਼ਨ ਵਾਸਤੇ ਯੂਜ਼ ਹੁੰਦਾ ਅਗਰ ਅਸੀਂ ਉਹਨੂੰ ਕੰਟੀਨਿਊਸਲੀ ਹੀਟਅਪ ਕਰਦੇ ਹਾਂ ਜਿਹੜਾ ਸਾਡਾ ਥਰਮੋਪਲਾਸਟਿਕ ਹੈ ਉਹ ਫਲੂਇਡ ਦੇ ਵਿੱਚ ਚੇਂਜ ਹੋ ਜਾਂਦਾ ਜਾਂ ਲਿਕੁਇਡ ਦੇ ਵਿੱਚ ਚੇਂਜ ਹੋ ਜਾਂਦਾ ਔਰ ਫਿਰ ਕਿੱਥੇ ਯੂਜ਼ ਹੁੰਦਾ ਵਾ ਮੋਲਡਿੰਗ ਪ੍ਰੋਸੈਸ ਵਾਸਤੇ ਇਹਦੀਆਂ ਐਗਜ਼ਾਮਪਲਸ ਕਿਹੜੀਆਂ ਹੈਗੀਆਂ ਜੀ ਪੋਲੀਥੀਨ ਜਿਹੜਾ ਅਸੀਂ ਪੋਲੀਬੈਗ ਲੈਂਦੇ ਹਾਂ ਜਦੋਂ ਵੀ ਕਿਤੇ ਕੋਈ ਚੀਜ਼ ਬਾਏ ਕਰਦੇ ਹਾਂ ਕੈਰੀ ਬੈਗ ਲੈਂਦੇ ਹਾਂ ਨਾ ਪੋਲੀਥੀਨ ਦਾ ਉਹਦੀ ਗੱਲ ਕਰ ਸਕਦੇ ਹਾਂ ਉਸ ਤੋਂ ਬਾਅਦ ਪੋਲੀਸਟਾਈਲੀਨ ਦੀ ਗੱਲ ਕਰ ਸਕਦੇ ਹਾਂ ਪੋਲੀਵਿਨਾਈਲ ਕਲੋਰਾਈਡ ਦੀ ਗੱਲ ਕਰ ਸਕਦੇ ਹਾਂ ਜਿਵੇਂ ਸਾਡੇ ਘਰਾਂ ਦੇ ਵਿੱਚ ਬੋਰਿੰਗ ਪਾਈਪ ਹੁੰਦੇ ਆ ਨਾ ਜਿਹੜੇ ਪਲਾਸਟਿਕ ਦੇ ਪਾਈਪ ਚੱਲਦੇ ਆ ਉਹ PVC ਦੇ ਬਣੇ ਹੁੰਦੇ ਆ ਟੈਫਲਨ ਦੀ ਗੱਲ ਕਰ ਸਕਦੇ ਹਾਂ ਸਾਡੇ ਘਰਾਂ ਦੇ ਵਿੱਚ ਜਟੈਂਸਿਲ ਚੱਲਦੇ ਆ ਨੋਨ ਸਟਿਕ ਲੜਕੀਆਂ ਨੂੰ ਜ਼ਿਆਦਾ ਪਤਾ ਹੁੰਦਾ ਵਾ ਅਸੀਂ ਕੁਕਿੰਗ ਵਾਸਤੇ ਨਾ ਜਿਹੜਾ ਜਟੈਂਸਿਲ ਯੂਜ਼ ਕਰਦੇ ਹਾਂ ਸਾਡੇ ਜਿਵੇਂ ਘਰੇ ਪ੍ਰੈਸ਼ਰ ਕੁੱਕਰ ਹੁੰਦਾ ਵਾ ਉਹਦੇ ਵਿੱਚ ਕੋਈ ਵੀ ਚੀਜ਼ ਜਲਦੀ ਨਹੀਂ ਉਹਦੇ ਵਿੱਚ ਕੀ ਹੁੰਦਾ ਟੈਫਲਨ ਦੀ ਕੋਟਿੰਗ ਹੋ ਜਾਂਦੀ ਇਹ ਟੈਫਲਨ ਵੀ ਇੱਕ ਥਰਮੋਪਲਾਸਟਿਕ ਹੈ ਉਸ ਤੋਂ ਬਾਅਦ ਇਹ ਵਾਲਾ ਤੁਹਾਡਾ ਟੌਪਿਕ ਜਿਹੜਾ ਵਾ ਵਿੱਚ ਕਵਰ ਅਪ ਹੋ ਗਿਆ ਹੁਣ ਨੈਕਸਟ ਆਪਾਂ ਫੋਰਥ ਟਾਈਪ ਦੀ ਗੱਲ ਕਰਦੇ ਹਾਂ ਫੋਰਥ ਟਾਈਪ ਸਾਡੀ ਹੈਗੀ ਥਰਮੋਸੈਟਿੰਗ ਇਹਦੇ ਬਿਲਕੁਲ ਆਪੋਜਿਟ ਹੈ ਥਰਮੋਸੈਟਿੰਗ ਦੇ ਵਿੱਚ ਕੀ ਹੁੰਦਾ ਜੀ ਇਨ ਦਿਸ ਟਾਈਪਸ ਆਫ ਪੋਲੀਮਰ ਪਰਮਾਨੈਂਟ ਚੇਂਜ ਔਨ ਹੀਟਿੰਗ ਇਹਦੇ ਵਿੱਚ ਕੀ ਹੈ ਜੀ ਅਗਰ ਅਸੀਂ ਇਹਨੂੰ ਹੀਟਅਪ ਕਰਦੇ ਹਾਂ ਜਿਹੜਾ ਇਹ ਵਾਲਾ ਥਰਮੋਸੈਟਿੰਗ ਜਾਂ ਇਹ ਵਾਲਾ ਪੋਲੀਮਰ ਦਾ ਉਹਦਾ ਸ਼ੇਪ ਐਂਡ ਸਾਈਜ਼ ਪਰਮਾਨੈਂਟਲੀ ਚੇਂਜ ਹੋ ਜਾਂਦਾ ਇੱਕ ਵਾਰੀ ਹੀਟ ਕੀਤਾ ਉਹਦਾ ਸ਼ੇਪ ਐਂਡ ਸਾਈਜ਼ ਵਿਗੜ ਜੂਗਾ ਬਾਅਦ ਵਿੱਚ ਉਹ ਸਹੀ ਨਹੀਂ ਹੋ ਸਕਦਾ ਇੱਕ ਵਾਰੀ ਇਹਨੂੰ ਹੀਟਅਪ ਕਰਤਾ ਉਹਦਾ ਜਿਹੜਾ ਸ਼ੇਪ ਐਂਡ ਸਾਈਜ਼ ਆ ਪਰਮਾਨੈਂਟਲੀ ਚੇਂਜ ਹੋ ਜੂਗਾ ਠੀਕ ਹੈ ਜੀ ਉਹਦਾ ਕੀ ਕਾਰਨ ਹੈ ਉਹ ਕਾਰਨ ਲੱਭਣਾ ਪੈਂਦਾ ਆਪਾਂ ਕਿਉਂ ਇੱਦਾਂ ਹੋ ਜਾਂਦਾ ਵਾ ਦੇਖੋ ਜੀ ਇਹਦੇ ਵਿੱਚ ਮੈਂ ਲਿਖਿਆ ਵਾ ਐਕਸਟੈਂਸਿਵ ਕ੍ਰੋਸ ਲਿੰਕਿੰਗ ਦੈਟ ਟੇਕ ਪਲੇਸ ਔਨ ਹੀਟਿੰਗ ਠੀਕ ਹੈ ਜੀ ਇਹਦੇ ਵਿੱਚ ਕੀ ਹੁੰਦਾ ਜਿਹੜੀ ਕ੍ਰੋਸ ਲਿੰਕਿੰਗ ਹੈ ਉਹ ਬਹੁਤ ਜ਼ਿਆਦਾ ਹੁੰਦੀ ਹੈ ਐਕਸਟੈਂਸਿਵ ਮੀਨ ਬਹੁਤ ਜ਼ਿਆਦਾ ਇਸ ਕਰਕੇ ਲਿਖਿਆ ਵੀ ਇਹਦਾ ਮੀਨਿੰਗ ਵੀ ਲਿਖਿਆ ਵਾ ਐਕਸਟੈਂਸਿਵ ਕ੍ਰੋਸ ਲਿੰਕਿੰਗ ਦੈਟ ਟੇਕ ਪਲੇਸ ਔਨ ਹੀਟਿੰਗ
ਜਦੋਂ ਵੀ ਇਹਨੂੰ ਹੀਟਰ 'ਚ ਹੀਟ ਕਰਦੇ ਹਾਂ ਇਹਦੇ ਵਿੱਚ ਬਹੁਤ ਜ਼ਿਆਦਾ ਕ੍ਰੋਸ ਲਿੰਕਿੰਗ ਬਣ ਜਾਂਦੀ ਹੈ। ਕਹਿ ਸਕਦੇ ਹਾਂ ਕਿ ਥ੍ਰੀ ਡਿਮੈਂਸ਼ਨਲ ਨੈਟਵਰਕ ਹੀ ਬਣ ਜਾਂਦਾ ਵਾ, ਔਰ ਥ੍ਰੀ ਡਿਮੈਂਸ਼ਨਲ ਨੈਟਵਰਕ ਦੇ ਕਾਰਨ ਇਹ ਬਹੁਤ ਜ਼ਿਆਦਾ ਰਿਜਿਡ ਹੁੰਦਾ, ਬਹੁਤ ਜ਼ਿਆਦਾ ਸਖਤ ਹੁੰਦਾ। ਉਹਦਾ ਕਾਰਨ ਇਹੋ ਹੀ ਆ, ਇਹਦੇ ਵਿੱਚ ਜਦੋਂ ਵੀ ਇਹਨੂੰ ਹੀਟਰ ਕਰਦੇ ਹਾਂ ਇਹਦਾ ਜਿਹੜਾ ਸ਼ੇਪ ਐਂਡ ਸਾਈਜ਼ ਆ ਪਰਮਾਨੈਂਟਲੀ ਚੇਂਜ ਹੋ ਜਾਂਦਾ ਵਾ। ਉਹਦਾ ਕੀ ਕਾਰਨ ਹੈ, ਜਿਹਦੇ ਵਿੱਚ ਐਕਸਟੈਂਸਿਵ ਜਾਂ ਬਹੁਤ ਜ਼ਿਆਦਾ ਕ੍ਰੋਸ ਲਿੰਕਿੰਗ ਬਣ ਜਾਂਦੀ ਆ, ਉਹ ਕਹਿ ਸਕਦੇ 3D ਨੈਟਵਰਕ ਬਣ ਜਾਂਦਾ ਵਾ। ਮੈਂ ਇੱਥੇ ਇੱਕ ਡਾਇਗ੍ਰਾਮ ਬਣਾਈ ਹੋਈ ਹੈ ਜਿਸ ਵਿੱਚ ਮੈਂ ਕ੍ਰੋਸ ਲਿੰਕਿੰਗ ਸ਼ੋਅ ਵੀ ਕੀਤੀ ਹੋਈ ਆ। ਜਦੋਂ ਵੀ ਹੀਟ ਅਪ ਕਰਾਂਗੇ ਇਹਦੇ ਵਿੱਚ ਕ੍ਰੋਸ ਲਿੰਕਿੰਗ ਬਣ ਜਾਣਗੀਆਂ, ਔਰ ਜਿਹੜਾ ਥਰਮੋਸੈਟਿੰਗ ਪੋਲੀਮਰ ਆ ਉਹਦਾ ਸ਼ੇਪ ਐਂਡ ਸਾਈਜ਼ ਪਰਮਾਨੈਂਟ ਲਈ ਖਤਮ ਹੋ ਜਾਊਗਾ, ਕਹਿ ਸਕਦੇ ਹਾਂ ਇਹ ਚੇਂਜ ਹੋ ਜਾਊਗਾ। ਐਗਜ਼ਾਮਪਲਸ ਕਿਹੜੀਆਂ ਕਿਹੜੀਆਂ ਦੇ ਵਿੱਚ ਬੇਕਲਾਈਟ ਹੈ ਜੀ ਔਰ ਮੈਲੇਮਾਈਨ ਹੈ। ਬੇਕਲਾਈਟ ਕਿੱਥੇ ਯੂਜ਼ ਹੁੰਦੀ ਹੈ ਜੀ, ਤੁਹਾਨੂੰ ਉੱਧਰ ਮੈਂ ਲਾਸਟ ਟਾਈਮ ਲੈਕਚਰ ਦੇ ਵਿੱਚ ਦੱਸਿਆ ਜਿਹੜੀ ਬੇਕਲਾਈਟ ਹੈ ਸਾਡੇ ਘਰਾਂ ਦੇ ਵਿੱਚ ਸਵਿੱਚ ਲੱਗੇ ਹੁੰਦੇ ਆ ਫੈਨ ਵਾਲੇ ਜਾਂ ਜਿਹੜੇ ਉਹ ਸਵਿੱਚ ਦਾ ਮਟੀਰੀਅਲ ਹੁੰਦਾ ਉਹ ਬੇਕਲਾਈਟ ਹੁੰਦਾ। ਉਸ ਤੋਂ ਬਾਅਦ ਮੈਲੇਮਾਈਨ ਦੀ ਗੱਲ ਕਰ ਲਓ, ਮੈਲੇਮਾਈਨ ਬੇਟੇ ਤੁਹਾਨੂੰ ਪਤਾ ਵਾ ਤੁਸੀਂ ਅੱਜ ਕੱਲ੍ਹ ਤੁਹਾਡੇ ਘਰੇ ਓਵਨ ਹੈਗਾ ਨਾ, ਜਿਹੜਾ ਓਵਨ ਸੈੱਟ ਹੁੰਦਾ ਵਾ, ਓਵਨ ਸੈੱਟ ਜਿਹੜਾ ਜਿੰਨੇ ਵੀ ਇਹਦੇ ਵਿੱਚ ਜਿਹੜੇ ਅਸੀਂ ਜਟੈਂਸਲ ਯੂਜ ਕਰਦੇ ਹਾਂ ਜਿਹੜੇ ਕਹਿ ਸਕਦੇ ਹਾਂ ਕਿ ਆਪਾਂ ਕਹਿ ਸਕਦੇ ਹਾਂ ਓਵਨ ਦੇ ਵਿੱਚ ਯੂਜ ਹੁੰਦੇ ਆ, ਜਾਂ ਥਰਮੋ ਕਹਿ ਸਕਦੇ ਹਾਂ ਉਹਦੇ ਵਾਸਤੇ ਯੂਜ ਹੁੰਦੇ ਆ, ਸੋਰੀ ਮਤਲਬ ਵੇਵਸ ਵਾਸਤੇ ਯੂਜ ਹੁੰਦੇ, ਥਰਮੋ ਵੇਵਸ ਵਾਸਤੇ ਯੂਜ ਹੁੰਦੇ ਆ, ਉਹ ਜਿਹੜੇ ਓਵਨ ਸੈੱਟ ਹੁੰਦਾ ਸਾਡਾ, ਜਿਹੜਾ ਸਾਡਾ ਸੈੱਟ ਹੁੰਦਾ ਵਾ ਜਿਵੇਂ ਕਹਿ ਸਕਦੇ ਜਿਹਦੇ ਵਿੱਚ ਅਸੀਂ ਰੱਖ ਕੇ ਚੀਜ਼ ਗਰਮ ਕਰ ਲੈਂਦੇ ਹਾਂ, ਉਹ ਜਿੰਨੇ ਵੀ ਜਟੈਂਸਲ ਸਾਡੇ ਮੈਲੇਮਾਈਨ ਦੇ ਬਣੇ ਹੁੰਦੇ ਆ। ਅਗਰ ਉਹਨਾਂ ਨੂੰ ਇੱਕ ਵਾਰੀ ਤੁਸੀਂ ਹੀਟ ਅਪ ਕਰਤਾ ਨਾ ਕਿਤੇ, ਉਸ ਤੋਂ ਬਾਅਦ ਉਹਦਾ ਸ਼ੇਪ ਐਂਡ ਸਾਈਜ਼ ਚੇਂਜ ਹੋ ਜਾਊਗਾ। ਕਿਉਂ ਚੇਂਜ ਹੋ ਜਾਊਗਾ, ਕਿਉਂਕਿ ਇਹਦੇ ਵਿੱਚ ਜਿਹੜੀ ਕ੍ਰੋਸ ਲਿੰਕਿੰਗ ਆ ਉਹ ਬਹੁਤ ਜ਼ਿਆਦਾ ਬਣ ਜਾਂਦੀ ਆ, ਕਹਿ ਸਕਦੇ 3D ਨੈਟਵਰਕ ਬਣ ਜਾਂਦਾ ਵਾ, ਇੱਦਾਂ ਡਾਇਗ੍ਰਾਮ ਦੇ ਵਿੱਚ ਮੈਂ ਬਣਾ ਕੇ ਵੀ ਦੱਸਿਆ ਵਾ। ਔਰ ਉਸ ਤੋਂ ਬਾਅਦ ਇੱਕ ਦੂਜੀ ਹੋਰ ਚੀਜ਼ ਹੈ ਜੀ, ਦੇ ਕੈਨ ਪ੍ਰਪੇਅਰਡ ਫਰੋਮ ਲੋ ਮੋਲੀਕੂਲਰ ਮਾਸ ਸੈਮੀ ਫਲੂਇਡ ਜਾਂ ਸੈਮੀ ਲਿਕੁਇਡ ਸਬਸਟੈਂਸ। ਇਹ ਵੀ ਚੀਜ਼ ਹੈ ਜੀ, ਇਹ ਵੀ ਬਣਦਾ ਕਿੱਥੋਂ ਵੇਖੋ ਪਹਿਲਾਂ, ਬਣਦਾ ਕਿੱਥੋਂ ਜੀ, ਲੋ ਮੋਲੀਕੂਲਰ ਮਾਸ ਸੈਮੀ ਫਲੂਇਡ। ਸੈਮੀ ਫਲੂਇਡ ਵੀ ਹੁੰਦਾ ਜੀ, ਨਾ ਬਹੁਤਾ ਲਿਕੁਇਡ ਔਰ ਨਾ ਬਹੁਤਾ ਰਿਜ਼ਲਟ, ਉਹਦੇ ਕਹਿ ਸਕਦੇ ਕਿ ਇੱਕ ਇਨ ਬਿਟਵੀਨ ਜਿਹੜਾ ਸਬਸਟੈਂਸ ਹੁੰਦਾ ਵਾ ਉਹਨੂੰ ਸੈਮੀ ਫਲੂਇਡ ਬੋਲਦੇ ਨੇ, ਫਲੂਇਡ ਨੂੰ ਅਸੀਂ ਲਿਕੁਇਡ ਵੀ ਬੋਲਦੇ ਨੇ, ਕਿ ਨਾ ਉਹ ਲਿਕੁਇਡ ਹੀ ਹੁੰਦਾ ਵਾ ਔਰ ਨਾ ਹੀ ਰਿਜ਼ਲਟ ਹੁੰਦਾ, ਔਰ ਉਹਦਾ ਮੋਲੀਕੂਲਰ ਮਾਸ ਬਹੁਤ ਘੱਟ ਹੁੰਦਾ। ਬਟ ਉਹ ਰਿਜ਼ਲਟ ਕਿਵੇਂ ਬਣ ਜਾਂਦਾ ਵਾ, ਉਹਦੇ ਵਿੱਚ ਕ੍ਰੋਸ ਲਿੰਕਿੰਗ ਬਣ ਜਾਂਦੀ ਆ। ਅਗਰ ਇਹ ਕ੍ਰੋਸ ਲਿੰਕਿੰਗ ਨਾ ਹੋਊਗੀ ਇਹ ਵਾਲਾ ਜਿਹੜਾ ਥਰਮੋਸੈਟਿੰਗ ਆ ਬਹੁਤ ਸੌਫਟ ਹੋਊਗਾ, ਬਟ ਇੱਦਾਂ ਨਹੀਂ ਹੁੰਦਾ। ਇਹਦੇ ਵਿੱਚ ਕੀ ਹੈ, ਬਣਦਾ ਕਿੱਥੋਂ, ਲੋ ਮੋਲੀਕੂਲਰ ਮਾਸ ਸੈਮੀ ਫਲੂਇਡ ਨੂੰ, ਔਰ ਇਹਦੇ ਵਿੱਚ ਜਦੋਂ ਵੀ ਗਰਮ ਕਰਦੇ ਹਾਂ ਕ੍ਰੋਸ ਲਿੰਕਿੰਗ ਬਣ ਜਾਏ ਬਹੁਤ ਜ਼ਿਆਦਾ ਰਿਜ਼ਲਟ ਹੋ ਜਾਂਦਾ, ਸਖਤ ਹੋ ਜਾਂਦਾ। ਠੀਕ ਹੈ ਜੀ, ਇਹਦੇ ਨਾਲ ਇਹ ਵਾਲਾ ਤੁਹਾਡਾ ਟੋਪਿਕ ਖਤਮ ਹੈ।